ਤੁਸੀਂ ਤਾਂ ਕਾਲੇ ਆ, ਤੁਸੀਂ ਕਦੇ ਨਹੀਂ ਸਿੰਘ ਬਣਨਾ। ਇਹ ਸਾਡੇ ਕਮਿਊਨਿਟੀ ਲਈ ਆ, ਸਿੱਖੀ ਸਾਡੇ ਲਈ ਆ, ਤੁਸੀਂ ਕਦੇ ਨਹੀਂ ਬਣਨਾ। ਦਸਤਾਰ ਸਜਾ ਲਓ, ਕਕਾਰ ਪਾ ਲਓ, ਫਿਰ ਵੀ ਨਹੀਂ ਤੁਸੀਂ we're not going to recognize you as part of our community। ਸਿੱਖ ਨਹੀਂ ਪਛਾਣ। ਹਾਂਜੀ ਹਾਂਜੀ ਪੂਰੇ ਹੋਏ ਕਿ ਇੰਡੀਆ ਇੱਥੇ ਜਿੱਦਾਂ ਇੱਥੇ ਕੈਨੇਡਾ ਜਾਂ ਅਮਰੀਕਾ ਦੇ ਵਿੱਚ ਇੱਦਾਂ ਦੀਆਂ ਜਿੱਦਾਂ ਕਈ ਗੱਲਾਂ ਇੱਦਾਂ ਦੀਆਂ ਹੁੰਦੀਆਂ ਇੱਥੇ। ਫਿਰ ਜਦੋਂ ਅਸੀਂ ਹੌਲੀ ਹੌਲੀ ਅਸੀਂ ਗੁਰਦੁਆਰੇ ਜਾਂਦੇ ਹੁੰਦੇ ਸੀ, ਇੱਕ ਦਿਨ ਅਸੀਂ ਕਹਿੰਦੇ ਚਲੋ ਆਪਾਂ ਚੱਲੀਏ ਅੱਜ। ਫਿਰ ਉਸ ਦਿਨ ਸਾਨੂੰ ਨੈਗੇਟਿਵ ਐਕਸਪੀਰੀਅੰਸ ਹੋਣੇ, ਕਿਸੇ ਨੇ ਉਹਨੂੰ ਕੁਛ ਕਹਿ ਦੇਣਾ ਜਾਂ ਮੈਨੂੰ ਕੁਛ ਕਹਿ ਦੇਣਾ ਹੈ, ਫਿਰ ਅਸੀਂ ਵਾਪਸ ਨਹੀਂ ਜਾਣਾ। 2-3 ਮਹੀਨੇ ਬਾਅਦ ਅਸੀਂ ਨਹੀਂ ਜਾਣਾ ਗੁਰਦੁਆਰੇ 'ਚ। ਸੈਪਰੇਟਲੀ ਮੈਂ ਪਾਠ ਕਰਦੀ ਸੀ ਜਾਂ ਬਿਨਾਂ ਦੱਸੇ ਤੋਂ ਪਾਠ ਕਰਦੀ ਸੀ। ਇਹ ਵੀ ਬਿਨਾਂ ਦੱਸੇ ਤੋਂ ਪਾਠ ਕਰਦਾ ਸੀਗਾ। ਫਿਰ ਆਈ ਥਿੰਕ 2 ਮਹੀਨੇ ਬਾਅਦ ਇੱਕ ਘਰ 'ਚ ਲੋਕ ਛੁਪ ਕੇ ਪਾਠ ਕਰ ਰਹੇ ਸੀ। ਹਾਂਜੀ ਮੈਂ ਜਦੋਂ ਕਿਸੇ ਨੂੰ ਨਹੀਂ ਪਤਾ ਸੀ। How much Sikhi has changed since partition and since the British colonized India. We don't speak really very much about a lot of shaheeds in 1984 until very recently. So there's a part of me that really felt heartbroken for the community, for all the pain that the Sikhs have endured, you know, especially in the past 80 to 100 years. You know, I wish there was more ekta, like unity within the Panth, and that, you know, we have a lot to come back from. And I feel like we've been so busy being beaten down, so much time being beaten down, we don't often take a look to see like how strong we actually are, and we can stick together, how much farther we can push each other. ਬਸ ਜਿਵੇਂ ਤੁਸੀਂ ਡਿਸਾਈਡ ਕੀਤਾ ਤੇ ਤੁਸੀਂ ਉੱਥੇ ਗਏ, ਉਸ ਤੋਂ ਬਾਅਦ ਇਹਨਾਂ ਦਾ ਮਨ ਬਦਲਿਆ। ਹਾਂਜੀ। ਤਾਂ ਤੁਹਾਨੂੰ ਕੀ ਲੱਗਿਆ ਵੀ ਇਹ ਇਹਨਾਂ ਸੱਚੀ ਚ ਰੂਹ ਜੁੜ ਗਈ ਕਿ he was doing it more for you? Yeah, actually, because ਮੈਂ ਉਦੋਂ ਤੱਕ ਮੈਂ ਕ੍ਰਿਸਚਨ ਨੂੰ ਆਪਣੇ ਆਪ ਨਹੀਂ ਸਮਝਦੀ ਸੀ, ਮੈਂ ਉਹ ਵੀ ਛੱਡ ਦਿੱਤਾ ਸੀ। ਸੋ ਮੈਂ ਤੁਸੀਂ ਕ੍ਰਿਸਚੀਅਨਿਟੀ ਅਡਾਪਟ ਕਰਕੇ ਉਹ ਵੀ ਛੱਡਤੀ ਸੀ? ਉਹ ਵੀ ਛੱਡ ਦਿੱਤੀ ਸੀ। ਤਾਂ ਮੈਂ ਅਕੇਲੀ ਜਿੱਦਾਂ ਸਿੰਘ ਕਹਿੰਦੇ ਸੀ ਕ੍ਰਿਸਚੀਅਨਿਟੀ ਦੇ ਵਿੱਚ ਮੈਨੂੰ ਸਵਾਲ ਸੀਗੇ। ਤਾਂ ਉਹ ਬਾਈਬਲ ਦੇ ਵਿੱਚੋਂ ਜਿੱਦਾਂ ਮਨ ਨਹੀਂ ਟਿਕਿਆ ਮੇਰਾ ਉੱਥੇ ਕ੍ਰਿਸਚੀਅਨਿਟੀ ਦੇ ਵਿੱਚ। ਜਦੋਂ ਮੈਂ ਚਰਚ ਨੂੰ ਜਾਂਦੀ ਹੁੰਦੀ ਸੀ, ਉੱਥੇ ਪਾਸਟਰ ਨੂੰ ਵਿੱਚ ਮੈਂ ਸਵਾਲ ਪੁੱਛਦੀ ਰਹਿੰਦੀ ਸੀ। ਗੁਰਦੁਆਰੇ ਸਾਹਿਬ ਜਦੋਂ ਮੈਂ ਛੋਟੀ ਸੀ ਕਰਕੇ ਮੇਰੀ ਪੂਰੀ ਫੈਮਿਲੀ ਅੰਮ੍ਰਿਤਧਾਰੀ ਹੈ, ਨਾਨਕੇ ਦਾਦਕੇ ਸਾਰੇ ਅੰਮ੍ਰਿਤਧਾਰੀ ਹੈ। ਫਿਰ ਇਸ ਕਰਕੇ ਜਦੋਂ ਮੈਂ ਕ੍ਰਿਸਚਨ ਬਣ ਗਈ ਸੀ, ਸੋ ਕੌਨਫਲਿਕਟ ਹੋਈ ਹੁੰਦੀ ਹੈ, ਹੁੰਦੀ ਹੈ ਜਦੋਂ ਆਪਣੇ ਬੱਚੇ ਜੁੜੇ ਹੋ ਜਾਂਦੇ ਆ ਜਾਂ ਆਪਣੇ ਰਾਸਤੇ ਦੇ ਵਿੱਚ ਜਾਂਦੇ ਆ, ਮਰਜ਼ੀ ਨਾਲ ਜਾਂਦੇ ਆ। ਫਿਰ ਉਹ ਕਾਫੀ ਟੈਨਸ਼ਨ ਸੀਗੀ ਮੇਰੀ ਫੈਮਿਲੀ ਦੇ ਵਿੱਚ। ਪਰ ਜਦੋਂ ਫਿਰ ਮੈਂ ਕ੍ਰਿਸਚੀਅਨਿਟੀ ਵੀ ਛੱਡਣ ਨੂੰ ਤਿਆਰ ਸੀਗੀ, ਫਿਰ ਮੈਂ ਆਪਣੇ ਆਪ ਨੂੰ ਪੁੱਛਦੀ ਰਹਿੰਦੀ ਸੀ। ਫਿਰ ਪੂਰੀ ਫੈਮਿਲੀ ਦੇ ਨਾਲ ਟੈਨਸ਼ਨ ਇੱਦਾਂ ਫਾਇਦਾ ਕੀ ਸੀ, ਹੈ ਨਾ। ਪਰ ਫਿਰ ਜਦੋਂ ਅਸੀਂ ਦੋਨੇ ਜਾਣੇ ਕੈਂਪ ਦੇ ਵਿੱਚ ਗਏ ਸੀ, ਨਾ ਮੈਂ ਇੱਧਰਲੇ ਪਾਸੇ ਸੀ ਨਾ ਮੈਂ ਦੂਸਰੇ ਪਾਸੇ ਸੀ, ਪਰ ਮੈਨੂੰ ਜਿੱਦਾਂ ਐਂਗਜ਼ਾਇਟੀ ਸੀ ਕਿ ਮੈਂ ਚਾਹੁੰਦੀ ਸੀ ਮੈਂ ਜਿੱਦਾਂ ਆਪਣੀ ਕਮਿਊਨਿਟੀ ਦੇ ਵਿੱਚ ਜਾਣ ਕੇ ਨਹੀਂ ਵਿਆਹ ਕੀਤਾ ਕਰਕੇ ਮੈਂ ਜਿੱਦਾਂ ਸਾਡੇ ਕਮਿਊਨਿਟੀ ਦੇ ਵਿੱਚ ਕਾਫੀ ਡੋਮੈਸਟਿਕ ਵਾਇਲੈਂਸ ਆ, ਐਲਕੋਹੋਲਿਜ਼ਮ ਆ, ਸ਼ਰਾਬ ਪੀਂਦੇ ਆ ਕਾਫੀ। ਤਾਂ ਜਿਹੜੇ ਮੈਨੂੰ ਜਿੱਦਾਂ ਆਪਣੀਆਂ ਬੀਬੀਆਂ ਤਾਂ ਬਾਕੀ ਭੈਣਾਂ ਸਾਡੇ ਕਮਿਊਨਿਟੀ ਦੇ ਵਿੱਚ ਜਦੋਂ ਮੈਂ ਗਾਂਹ ਤੋਂ ਗਾਂਹ ਜਦੋਂ 20-30 ਸਾਲ ਦੀ ਸੀਗੀ, ਸਾਰਿਆਂ ਦੇ ਹਸਬੈਂਡਸ ਜਿਹੜੇ ਸੀਗੇ ਉਹਨਾਂ ਨੂੰ ਕੁੱਟਦੇ ਸੀਗੇ ਜਾਂ ਇੱਦਾਂ ਕੁਛ। ਮੈਂ ਕਿਹਾ ਮੈਂ ਨਹੀਂ ਆਪਣੀ ਕਮਿਊਨਿਟੀ ਦੇ ਵਿੱਚੋਂ ਵਿਆਹ ਕਰਨਾ ਸੀ। ਨਾਲੇ ਫਿਰ ਜਦੋਂ ਇਹ ਕਹਿੰਦਾ ਸੀ ਮੈਂ ਜਿੱਦਾਂ ਮੈਂ ਸਿੱਖੀ ਦੇ ਨਾਲ ਜੁੜਨਾ ਚਾਹੁੰਦਾ ਹਾਂ, ਇਹ ਫੀਲ ਕਰਦਾ ਸੀ ਕਿ ਮੈਂ ਕਿਵੇਂ ਦੱਸਾਂ ਮੈਂ ਇਹਨੂੰ ਕਿ ਮੈਂ ਜਾਣਾ ਚਾਹੁੰਦਾ ਹਾਂ। ਤਾਂ ਮੈਂ ਵੀ ਕਹਿੰਦੀ ਸੀ ਹੀ ਥਾਟ ਕਿ ਮੈਂ ਕ੍ਰਿਸਚਨ ਨਾਲ ਵਿਆਹ ਕੀਤਾ ਸੀ, ਹੁਣ ਮੈਂ ਇਹਨੂੰ ਕਿੱਦਾਂ ਦੱਸਾਂ ਕਿ ਮੈਂ ਸਿੱਖ ਬਣਨਾ ਚਾਹੁੰਦੀ ਹਾਂ। ਅਸੀਂ ਦੋਨੇ ਸੇਮ ਚੀਜ਼ ਫੀਲ ਕਰਦੇ ਸੀ ਪਰ ਇੱਕ ਦੂਜੇ ਨੂੰ ਦੱਸਿਆ ਨਹੀਂ ਸੀ। ਦੋਨੇ ਜਾਣੇ ਫਿਰ ਅਸੀਂ ਕਹਿੰਦੇ ਹਾਂ ਜਿੱਦਾਂ ਮੈਂ ਵੀ ਜਿੱਦਾਂ ਸੈਪਰੇਟਲੀ ਮੈਂ ਪਾਠ ਕਰਦੀ ਸੀ ਜਾਂ ਬਿਨਾਂ ਦੱਸੇ ਤੋਂ ਪਾਠ ਕਰਦੀ ਸੀ। ਇਹ ਵੀ ਬਿਨਾਂ ਦੱਸੇ ਤੋਂ ਪਾਠ ਕਰਦਾ ਸੀਗਾ। ਫਿਰ ਆਈ ਥਿੰਕ 2 ਮਹੀਨੇ ਬਾਅਦ ਇੱਕ ਘਰ 'ਚ ਲੋਕ ਛੁਪ ਕੇ ਤੁਸੀਂ ਪਾਠ ਕਰ ਰਹੇ ਸੀ ਤੇ ਦੋਨਾਂ ਨੂੰ ਕਿਸੇ ਨੂੰ ਨਹੀਂ ਪਤਾ ਸੀ। ਜਦੋਂ ਮੈਂ ਕੰਮ ਤੋਂ ਵਾਪਸ ਆਉਂਦੀ ਸੀ ਟ੍ਰੇਨ 'ਤੇ, ਉਦੋਂ ਮੈਂ ਫੋਨ 'ਤੇ ਪੜ੍ਹਦੀ ਹੁੰਦੀ ਸੀ। ਇਹ ਘਰੇ ਸੀਗਾ, ਇਹ ਆਪੇ ਪੜ੍ਹਦਾ ਸੀਗਾ।
ਫਿਰ ਆਈ ਥਿੰਕ 2 ਮਹੀਨੇ ਬਾਅਦ 'ਚ ਅਸੀਂ ਕਹਿੰਦੇ ਸੀ ਚਲੋ ਅਸੀਂ ਗੁਰਦੁਆਰੇ ਚਲੀਏ। ਫਿਰ ਮੈਨੂੰ ਪਤਾ ਲੱਗਾ ਸੀ ਕਿ ਇਹਦੀ ਦਾੜੀ ਜਿੱਦਾਂ ਸ਼ੇਵ ਨਹੀਂ ਕੀਤਾ ਸੀ। ਕਹਿੰਦਾ ਮੈਂ ਕੇਸ ਰੱਖਣ ਨੂੰ ਚਾਹੁੰਦਾ ਹਾਂ। ਤਾਂ ਉਦੋਂ ਵੀ ਮੈਂ ਵੀ ਕੇਸ ਕੱਟਣ ਨੂੰ ਛੱਡ ਦਿੱਤਾ ਸੀ। ਤਾਂ ਫਿਰ ਜਦੋਂ ਅਸੀਂ ਉੱਦਾਂ ਹੀ ਹੌਲੀ ਹੌਲੀ ਅਸੀਂ ਡਿਸਕਸ਼ਨ ਕੀਤੀ ਸੀ ਫਿਰ ਯਾ ਇਟ ਵਾਸ ਲਾਈਕ ਫਰੀडम ਕਿ ਅਸੀਂ ਦੋਨਾਂ ਨੂੰ ਲਾਈਕ ਖੁੱਲੇ ਅਸੀਂ ਸਰਪ੍ਰਾਈਜ਼ ਕੌਣ ਜ਼ਿਆਦਾ ਹੋਇਆ? ਤੁਸੀਂ ਜ਼ਿਆਦਾ ਸਰਪ੍ਰਾਈਜ਼ ਹੋਏ ਕਿ ਤੇਗ? I don't know, maybe ਦੋਨੇ ਸੀ। I don't know. I mean, what was your reaction when she told you that she wants to convert to follow Sikhism? I don't think ਇੰਨਾ ਸਰਪ੍ਰਾਈਜ਼ ਸੀਗਾ No. ਕਰਕੇ ਉੱਥੇ ਜਦੋਂ Or it was a sigh of relief, thank God. I was thinking of the same. I know we were both worried in the beginning that we would disappoint each other. Yeah, because I knew that she left. She didn't really leave Sikhi, but she chose Christianity after she left home, and then to come back and marry someone that she thought was not a Sikh, to then them turn to a Sikh, it would be a problem. And I know her, for me, thinking this is, she married someone else. We were worried about it. We were very worried. But I think by the time we both decided to accept it, that this is what we want, we had no apologies whatsoever. She was very supportive when, she saw me growing my dadi. She was very supportive when I said, okay, I want to tie a keski. And we're going out the first few times in a keski and come back and says, how did that feel? Right? And so we were able to talk about it. And I feel that the more that I learned and was able to share with her, and then she felt more free to open up with me about what she was studying, and we could actually walk together in Sikhi. Mm-hmm. Yeah. Mm-hmm. Have you ever been to Harmandir Sahib? Hanji, we went to Darbar Sahib in 2016. We stayed in the Punjab, I think, for 4 or 6 weeks. And we went to Darbar Sahib, we went to Mehte Sahib, mm-hmm. we went to Kartana Sahib. Mm-hmm. Quite a few Gurdwara around there. Yeah, Fatehgarh Sahib. We've visited Thanda Burj. Mm-hmm. What was the one with the tree? Chamkaur Sahib, near Ghani Khan and Nabi Khan. Mm-hmm. And after Guru Gobind Singh Ji left Chamkaur Sahib and he walked. Machivara Sahib, we went there as well. Mm-hmm. So we got to see quite a few Gurdwara there. Baba Gurdita Sahib. Mm-hmm. While we were in India, it was really great to connect mm-hmm. to that side of the history, because for over a year, I was just studying on my own, just reading on my own. Reading on the internet, get to know more about it. Then who taught you to tie the turban, the way you tie it, the mala? Who taught you that? I just practiced. Watching YouTube videos? No. When I see something, I can recreate it. So just going to the Gurdwara, seeing how different people tie their dastar, I was just watching. Okay. And then the first dastar piece of kapda that I had mm-hmm. was maybe 3 meters. Okay. And so I tied very small 3-meter dastar. Mm-hmm. And then my mother-in-law came and she told me before I decided or had it in my mind that I wanted to follow Sikhi. Mm-hmm. She said, because she knows me, she says, your character is so good. She says, have you ever thought about wearing a dastar? And in the beginning, I told her no, I wouldn't wear one. Mm-hmm. And so when I finally started to wear one, she says, did you want to wear one now? Because I'll give you some kapada. Mm-hmm. So she gave me some dastar kapada. I think it was about 7 meters. And then I started to tie the star and just tried to figure it out. Because my case is so short at that time, I couldn't tie a jura. Mm-hmm. So my dastar was constantly sliding, and I had to retie it maybe 2 or 3 times every day. Mm-hmm. So I got lots of practice. Mm-hmm. I think it took me maybe 1 year. Sometimes tie my dastar 3-4 times every day. Sometimes I'm just home. I'm not going anywhere. Mm-hmm. I get up in the morning. I tie it.
I take it off, I tie it again, I take it off, I tie it, and I just practiced every day. And now if I don't have my dastar, it's like I'm not wearing any kapde. Like I'm so attached to it now. Okay. So what was your reaction when you went first time when you went to Punjab and saw the environment, culture there? It was very difficult to connect to people I met there. What I meant to say is, like, a lot of us, like the young generation, I'm a Sikh, I'm a Punjabi, but I don't wear the star. So there are a lot of cut surge back in Punjab. And on the contrary, you have adopted Sikhism and you're wearing the star. Yes. I definitely felt attached to the culture of Sikhi there. I think going to Gurdwara and being able to follow in Guruji's steps was very meaningful for me. There it was, and that sometimes it felt really good to be there and to see the history with my own eyes. Especially places like Mete on the Sab, where they have all the statues there of people throughout history, or Kartana Sab, where they have the two Nishan Sabs, or at Tanda Burj. And I've heard about it in stories, and now it's here. It feels very real. Other times, I felt very heartbroken, very sad, knowing about parts of our history that we don't talk about very much here in the West. Talking about how much Sikhi has changed since partition and since the British colonized India. We don't speak really very much about a lot of shaheeds in 1984 until very recently. So there's a part of me that really felt heartbroken for the community, for all the pain that the Sikhs have endured, especially in the past 80 to 100 years. I wish there was more ekta, like unity within the Panth, and that we have a lot to come back from. And I feel like we've been so busy being beaten down, so much time being beaten down, we don't often take a look to see like how strong we actually are, and if we can stick together, how much farther we can push each other. ਇਹਨਾਂ ਦਾ ਫਸਟ ਟਾਈਮ ਰਿਐਕਸ਼ਨ ਕੀ ਸੀਗਾ? ਪੰਜਾਬੀ ਕੌਮ ਨੂੰ ਸਾਰਾ ਦੇਖੇ, ਪੰਜਾਬ ਦੇਖਿਆ, was able to recollect ਕਿ ਜੋ ਪੜ੍ਹ ਰਿਹਾ ਹੈਗਾ ਉਹਨਾਂ ਰੈਜ਼ੋਨੇਟ ਕਰ ਪਾ ਰਹੇ ਸੀ, ਤੇ did he find it weird? ਉਹਨੂੰ ਬਹੁਤ ਓਪਰਾ ਲੱਗਿਆ ਵੀ ਮੈਂ ਤਾਂ ਦਸਤਾਰ ਧਾਰੀ ਹਾਂ, ਜਿਹੜੇ ਪੰਜਾਬੀ ਆਪ ਨੇ ਉਹ ਕੇਸ ਕਟਾਈ ਫਿਰਦੇ ਨੇ? ਹਾਂਜੀ, ਨਹੀਂ, ਉਹਨੂੰ ਬਹੁਤ ਜੀ ਲੱਗਾ ਸੀਗਾ ਇੰਡੀਆ ਜਾਣ ਨੂੰ। ਅਸੀਂ ਹਰੇਕ ਸਾਲ ਅਸੀਂ ਕਹਿੰਦੇ ਅਸੀਂ ਚਲੀਏ ਆਪਾਂ ਫਿਰ ਜਾਣਾ ਚਾਹੁੰਦੇ ਹਾਂ, ਤਾਂ I think ਹੁਣ ਵੀ ਜਾਣ ਨੂੰ ਤਿਆਰ ਆ ਇੰਡੀਆ ਨੂੰ, ਬਟ ਥੋੜ੍ਹੀ ਜਿਹੀ ਮਿਕਸਡ ਰਿਐਕਸ਼ਨ ਸੀ ਕਰਕੇ ਇੱਥੇ ਦੇ ਸੰਗਤ ਸਾਨੂੰ ਕਈਆਂ ਨੇ ਇਹਨੂੰ ਓਪਨਲੀ ਜੱਫੀਆਂ ਪਾ ਕੇ like thankful ਕਿ ਸਾਡੇ ਪੰਥ ਦੇ ਵਿੱਚ ਆ ਤਾਂ ਗੁਰੂ ਦੇ ਨਾਲ ਜੁੜੇ ਆ, ਪਰ ਫਿਰ ਵੀ ਰੇਸਿਜ਼ਮ ਸਾਡੇ ਕਮਿਊਨਿਟੀ ਦੇ ਵਿੱਚ ਕਾਫੀ ਹੈਗੀ ਆ। ਸੋ ਜਿੰਨਾ ਇਗਨੋਰੈਂਸ ਹੈਗਾ, ਤੁਸੀਂ ਕਹਿ ਲਓ ਆਈ ਡੋਂਟ ਨੋ ਪੰਜਾਬੀ ਦੇ ਵਿੱਚ ਕਿੱਦਾਂ ਅਸੀਂ ਕਹਿ ਸਕਦੇ ਹਾਂ, ਪਰ ਕਈਆਂ ਨੇ ਮੈਨੂੰ ਵੀ ਆ ਕੇ ਮੂੰਹ 'ਤੇ ਗੱਲ ਕਹਿੰਦੇ ਆ, ਜਾਂ ਸਿੰਘ ਨੂੰ ਵੀ, ਕਿ ਤੁਸੀਂ ਤਾਂ ਕਾਲੇ ਆ, ਤੁਸੀਂ ਕਦੇ ਨਹੀਂ ਸਿੰਘ ਬਣਨਾ, ਇਹ ਸਾਡੇ ਕਮਿਊਨਿਟੀ ਲਈ ਆ, ਸਿੱਖੀ ਸਾਡੇ ਲਈ ਆ, ਤੁਸੀਂ ਕਦੇ ਨਹੀਂ ਬਣਨਾ। ਦਸਤਾਰ ਸਜਾ ਲਓ, ਕਕਾਰ ਪਾ ਲਓ, ਫਿਰ ਵੀ ਨਹੀਂ ਤੁਸੀਂ, we're not going to recognize you as part of our community। ਤੁਹਾਨੂੰ ਸਿੱਖ ਨਹੀਂ ਪਛਾਣਨ, ਸਿੱਖ ਦੇ ਤੌਰ 'ਤੇ ਕਿੱਥੇ ਉਰੇ ਹੋਇਆ ਕਿ ਇੰਡੀਆ? ਇੱਥੇ ਕੈਨੇਡਾ। ਫਿਰ ਉੱਥੇ ਜਾ ਕੇ ਕਿਸੇ ਨੇ ਨਹੀਂ ਇੱਦਾਂ ਦੀ ਚੀਜ਼ ਕਹੀ, ਫਿਰ ਉਦੋਂ ਥੋੜ੍ਹਾ ਜਿਹਾ ਉਪਰਾ ਲੱਗਿਆ ਸੀ ਕਿ ਉੱਥੇ ਜਾ ਕੇ ਪੰਜਾਬ ਦੇ ਵਿੱਚ ਜਾ ਕੇ ਕਿਸੇ ਨੇ ਨਹੀਂ ਮੈਨੂੰ ਇੱਦਾਂ ਦੀਆਂ ਚੀਜ਼ਾਂ ਕਹੇ, ਪਰ ਮੇਰੇ ਹੋਮ ਟਾਊਨ ਦੇ ਵਿੱਚ, ਜਿੱਦਾਂ ਇੱਥੇ ਕੈਨੇਡਾ ਜਾਂ ਅਮਰੀਕਾ ਦੇ ਵਿੱਚ ਇੱਦਾਂ ਦੀਆਂ ਜਿੱਦਾਂ ਕਈ ਗੱਲਾਂ ਇੱਦਾਂ ਦੀਆਂ ਹੁੰਦੀਆਂ ਇੱਥੇ। ਫਿਰ ਜਿਹੜੇ ਮੈਨੂੰ ਵੀ ਕਹਿੰਦੇ ਆ ਕਿ ਸਾਡੀ ਮਿਕਸ ਮੈਰਿਜ ਹੋਈ ਆ, ਸਾਡੀ ਗੁੱਡੀ ਜਿਹੜੀ ਹੁਣ 7 ਸਾਲ ਦੀ ਹੈ, ਕਈਆਂ ਨੇ ਸਾਨੂੰ ਕਹਿਤਾ ਸੀ ਕਿ ਤੁਹਾਡੀ ਗੁੱਡੀ ਅੱਧੀ ਹੈ, ਸ਼ੀ ਇਜ਼ ਹਾਫ ਰਾਈਟ। ਸੋ ਸਾਨੂੰ ਨਹੀਂ, ਵੀ ਡੋਂਟ ਹੈਵ ਐਨੀ ਕਿ ਪ੍ਰੋਬਲਮ, ਜਿਹੜੇ ਕਹਿੰਦੇ ਆ ਅੱਧੀ ਅਫਰੀਕਨ ਅਮਰੀਕਨ ਹੈ, ਅੱਧੀ ਪੰਜਾਬੀ ਹੈ, ਪਰ ਪੂਰੀ ਸਿੰਘ ਹੈ, ਰਾਈਟ। ਸੋ ਇਟ ਡਜ਼ਨਟ ਮੈਟਰ ਅੱਧੀ ਹੋਵੇ ਨਾ ਹੋਵੇ। ਸੇਮ ਵਿਥ ਤੇਗ ਸਿੰਘ, ਬਿਕਾਜ਼ ਜਦੋਂ ਅਸੀਂ ਗੁਰੂ ਦੇ ਨਾਲ ਜੁੜਦੇ ਹਾਂ, ਜਿਹੜੇ ਸਾਡੇ I think like your last names, ਜਿੱਥੇ ਸਾਡੀ ਕਲਚਰ ਆ, ਅਸੀਂ ਸਿੱਖ ਹਾਂ, that's it। ਸਿੰਘ ਕੌਰ ਲਾਉਣੇ ਆਪਾਂ ਸਾਰੇ, ਸਿੰਘ ਕੌਰ ਲਾਉਂਦੇ ਆ, ਪੰਜਾਬੀ ਦੀ ਪਛਾਣ ਸਿੰਘ ਕੌਰ ਤੋਂ।
ਸੋ ਜਦੋਂ ਅਸੀਂ ਉਹ ਕਹਿੰਦੇ ਆ ਕਿ ਸਾਡੀ ਕਮਿਊਨਿਟੀ ਦੇ ਵਿੱਚ ਥੋੜ੍ਹੀ ਜਿਹੀ ਟੈਨਸ਼ਨ ਹੁੰਦੀ ਆ ਬਿਕਾਜ਼ ਜਿਹੜੇ ਬਾਹਰੋਂ ਆਉਂਦੇ ਆ ਸਿੱਖੀ ਦੇ ਵਿੱਚੋਂ ਪੂਰੇ ਐਮਬਰੇਸ ਨਹੀਂ ਹੁੰਦਾ ਕਈਆਂ ਨੂੰ, ਤਾਂ ਕਈ ਫਿਰ ਇਕੱਲੇ ਰਹਿ ਜਾਂਦੇ ਆ। ਸੰਗਤ ਜੇ ਉਹਨਾਂ ਨੂੰ ਨਹੀਂ ਹੈਗੀ ਫਿਰ ਉਹ ਗਾਂ ਕਿੱਦਾਂ ਲਾਈਕ ਉਹਨਾਂ ਨੂੰ ਆਈਸੋਲੇਟ ਕਰਕੇ ਰੱਖਿਆ ਜਾਂਦਾ, ਪੂਰੀ ਤਰ੍ਹਾਂ ਵੈਲਕਮ ਨਹੀਂ ਹੁੰਦਾ। ਹਾਂਜੀ, ਵੈਲਕਮ ਨਹੀਂ ਹੁੰਦਾ। ਫਿਰ ਜਦੋਂ ਅਸੀਂ ਹੌਲੀ ਹੌਲੀ ਅਸੀਂ ਗੁਰਦੁਆਰੇ ਜਾਂਦੇ ਹੁੰਦੇ ਸੀ, ਇੱਕ ਦਿਨ ਅਸੀਂ ਕਹਿੰਦੇ ਚਲੋ ਆਪਾਂ ਚੱਲੀਏ ਅੱਜ, ਫਿਰ ਉਸ ਦਿਨ ਸਾਨੂੰ ਨੈਗੇਟਿਵ ਐਕਸਪੀਰੀਅੰਸ ਹੋਣੇ, ਕਿਸੇ ਨੇ ਇਹਨੂੰ ਕੁਛ ਕਹਿ ਦੇਣਾ ਜਾਂ ਮੈਨੂੰ ਕੁਛ ਕਹਿ ਦੇਣਾ ਹੈ, ਫਿਰ ਅਸੀਂ ਵਾਪਸ ਨਹੀਂ ਜਾਣਾ। 2-3 ਮਹੀਨੇ ਬਾਅਦ ਅਸੀਂ ਨਹੀਂ ਜਾਣਾ ਗੁਰਦੁਆਰੇ 'ਚ। ਫਿਰ ਅਸੀਂ ਕਹਿ ਦੇਣਾ ਚਲੋ ਕੋਈ ਨਾ, ਉਹਨਾਂ ਨੂੰ ਕਹਿ ਲੈਂਦੇ ਜੋ ਕੁਛ ਕਹਿਣਾ, ਅਸੀਂ ਤਾਂ ਚੱਲੇ ਹਾਂ। ਫਿਰ ਅਸੀਂ ਚੱਲ ਜਾਣਾ, ਫਿਰ ਚੰਗੀ ਐਕਸਪੀਰੀਅੰਸ ਹੋਣੀ ਹੈ। ਤਾਂ ਇਸ ਕਰਕੇ ਇਹ ਵੀ ਸਾਡੀ ਮੇਨ ਰੀਜ਼ਨ ਆ, ਜਦੋਂ ਅਸੀਂ ਜਿੰਨੇ ਵੀ ਅਸੀਂ ਕਰ ਸਕਦੇ ਹਾਂ ਸੇਵਾ ਅਸੀਂ ਕਰਨਾ ਚਾਹੁੰਦੇ ਹਾਂ, ਕਰਕੇ ਕਿਸੇ ਨੂੰ ਨਹੀਂ ਪਤਾ। ਜਦੋਂ ਤੁਸੀਂ ਗੁਰਦੁਆਰੇ ਜਾਂਦੇ ਆ, ਜੇ ਕੋਈ ਸਾਡੇ ਭੈਣ ਭਰਾ ਜਾਂ ਬਾਬੇ ਬੀਬੀਆਂ ਸਾਡੇ ਕੋਲ ਆ, ਕਿੰਨਾ ਚਿਰ ਬਾਅਦ 'ਚ ਉਹ ਮਸਾਂ ਹੀ ਆਏ ਆ। ਫਿਰ ਸਾਡੀ ਰਿਐਕਸ਼ਨ ਉਹਨਾਂ ਨੂੰ, ਜੇ ਅਸੀਂ ਜਿੱਦਾਂ ਹੁਣ ਕੋਈ ਬੱਚਾ ਹੈਗਾ ਉਹਨਾਂ ਨੇ ਸਿਰ ਨਹੀਂ ਢੱਕਿਆ ਜਾਂ ਕੋਈ ਫੋਨ 'ਤੇ ਲੱਗਾ ਆ ਦਰਬਾਰ ਸਾਹਿਬ ਦੇ ਵਿੱਚ ਜਾਂ ਕੁਛ, ਜੇ ਅਸੀਂ ਉਹਨਾਂ ਨੂੰ ਪਿਆਰ ਦੇ ਨਾਲ ਨਹੀਂ ਬੁਲਾ ਸਕਦੇ, ਫਿਰ ਉਹਨਾਂ ਨੇ ਕਿੱਦਾਂ ਵੈਲਕਮ ਹੋਣਾ ਆ। ਅਸੀਂ ਨਹੀਂ ਵਾਪਸ ਜਾਣਾ। ਮੇਰੀ ਐਮਰਜੈਂਸੀ ਦਾ ਫੋਨ ਵੱਜਿਆ ਸੀ ਤਾਂ ਕਿਸੇ ਨੇ ਮੈਨੂੰ ਝੜ ਕੇ ਆਇਆ, ਮੈਂ ਨਹੀਂ ਵਾਪਸ ਜਾਣਾ। ਫਿਰ ਅਸੀਂ ਜਿਹੜਾ ਵੀ ਲਾਈਕ ਐਨੀਵਨ ਅਸੀਂ ਰਾਹ 'ਚ ਟੱਕਰ ਜਾਂਦਾ ਆ, ਮੀਟ ਕਰਦੇ ਹਾਂ ਜਾਂ ਰੈਸਟੋਰੈਂਟ ਜਾਂਦੇ ਹਾਂ ਜਾਂ ਗੁਰਦੁਆਰੇ ਜਾਂਦੇ ਹਾਂ, ਸਾਡੇ ਬੱਚੇ ਦੇ ਸਕੂਲ 'ਤੇ ਜਾਂਦੇ ਹਾਂ, ਸਿੱਖ ਹੋਵੇ ਜਾਂ ਨਾ ਹੋਵੇ, ਅਸੀਂ ਹਰੇਕ ਇੰਡੀਵਿਜੂਅਲ ਦੇ ਨਾਲ ਬਿਕਾਜ਼ ਜਿਹੜਾ ਵੀ ਸਾਰੇ ਰੱਬ ਦੇ ਬੰਦੇ ਆ, ਸਾਰੇ ਰੱਬ ਦੇ ਇਨਸਾਨ ਆ। ਸੋ ਯੂ ਡੋਂਟ ਨੋ ਉਸ ਇੰਡੀਵਿਜੂਅਲ ਕੀ ਉਹਨਾਂ ਦਾ ਅੰਦਰੋਂ ਕੀ ਚੱਲਦਾ ਆ। ਸੋ ਪਿਆਰ ਦੇ ਨਾਲ ਲੋਕ ਸਮਝਣ ਦੀ ਕੋਸ਼ਿਸ਼ ਨਹੀਂ ਕਰ ਰਹੇ, ਝਿੜਕਣ ਦੀ ਜ਼ਿਆਦਾ ਕਰਦੇ। ਝਿੜਕਣ ਨੂੰ ਅਸੀਂ ਆਈ ਥਿੰਕ ਐਵਰੀ ਟਾਈਮ ਅਸੀਂ ਗੁਰਦੁਆਰੇ ਜਾਂਦੇ ਹਾਂ, ਕੋਈ ਜਿੱਦਾਂ ਇੰਡੀਵਿਜੂਅਲ ਜਿਹੜਾ ਕੋਈ ਗੋਰਾ ਆ ਗਿਆ ਜਾਂ ਕੋਈ ਬਾਹਰੋਂ ਆ ਗਿਆ, ਤਾਂ ਸਾਰੇ ਉੱਦਾਂ ਹੀ ਦੇਖਦੇ ਆ, ਤਾਂ ਕਹਿੰਦਾ ਹਾਏ ਉਹਨੇ ਸਿਰ ਨਹੀਂ ਢੱਕਿਆ, ਉਹ ਹਜੇ ਜੋੜੇ ਪਾ ਕੇ ਤੁਰਦਾ ਫਿਰਦਾ ਆ। ਪਰ ਕਿਸੇ ਨੇ ਨਹੀਂ ਉੱਠ ਕੇ ਜਾ ਕੇ ਉਹਨੂੰ ਕਹਿਣਾ ਭਾਜੀ ਵੈਲਕਮ, ਤੁਸੀਂ ਇੱਧਰ ਤੁਸੀਂ ਪਾ ਕੇ ਰੁਮਾਲ ਬੰਨ੍ਹ ਲਓ ਜਾਂ ਇੱਥੇ ਤੁਸੀਂ ਜੋੜੇ ਰੱਖ ਲਿਓ। ਕਿੰਨਾ ਡਿਫਰੈਂਸ ਪਾਊਗਾ ਜੇ ਉਹ ਇੰਡੀਵਿਜੂਅਲ ਕਹੂਗਾ ਕਿ ਜਦੋਂ ਮੈਂ ਗਿਆ ਸੀ ਬੜੇ ਪਿਆਰ ਨਾਲ ਸਾਰੇ ਸੰਗਤ ਨੇ ਮੈਨੂੰ ਮਿਲਾਇਆ, ਰਾਈਟ। ਵੀ ਬੋਲਬਾਣੀ 'ਚ ਥੋੜ੍ਹੀ ਮਿਠਾਸ ਆ ਜੇ, ਰੁੱਖਾਪਨ ਨਾ ਹੋਵੇ ਤਾਂ ਜ਼ਿਆਦਾ ਬਿਹਤਰ ਹੋ ਸਕਦਾ, ਵਧੀਆ ਹੋ ਸਕਦਾ। ਹਾਂਜੀ।